ਤੁਸੀਂ ਦੇਖ ਰਹੇ ਹੋ ਜੀ ਡੀਪੀ ਨਿਊਜ਼। ਮੈਂ ਜੀ ਮੂਰਾਜ ਭੱਟੀ। ਇਸ ਵੇਲੇ ਆਪਾਂ ਖੜ੍ਹੇ ਹਾਂ ਡੇਰਾ ਬਾਬਾ ਨਾਨਕ ਬਟਾਲਾ ਰੋਡ ਜੀ, ਟਿੰਗੀ ਪੁਲੀ, ਜਿੱਥੇ ਕਿ ਅੱਜ ਡੇਰੀ ਦਾ ਉਦਘਾਟਨ ਹੋਇਆ ਵਾ। ਉਦਘਾਟਨ ਜਿਹੜਾ ਹੋਇਆ ਵਾ ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਕਿਸ ਚੀਜ਼ ਦਾ ਹੋਇਆ ਵਾ। ਸਾਡੇ ਨਾਲ ਮੌਜੂਦ ਨੇ ਗੁਰਵਿੰਦਰ ਸਿੰਘ ਜੀ ਬਾਜਵਾ, ਜਿਨ੍ਹਾਂ ਨੇ ਵੀ ਅੱਜ ਇਹ ਡੇਰੀ ਖੋਲ੍ਹੀ ਹੈਗੀ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਡੇਰੀ ਦੇ ਵਿੱਚ ਤੁਸੀਂ ਕੀ ਆਈਟਮਾਂ ਜਿਹੜੀਆਂ ਨੇ ਲੋਕਾਂ ਤੱਕ ਪਹੁੰਚਾਉਣੀਆਂ ਨੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਭੱਟੀ ਸਾਹਿਬ ਦਾ ਜਿਹੜੇ ਡੀਪੀ ਚੈਨਲ ਜਿਹੜਾ ਵਾ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਗਰੀਬਰੇ ਦੀ ਭੱਟੀ 'ਤੇ ਚਰਨ ਪਾਏ ਨੇ ਅਤੇ ਇੰਨਾ ਪ੍ਰਮੋਟ ਕਰਨ ਦੇ। ਜੇ ਤੁਸੀਂ ਤੁਹਾਡਾ ਚੈਨਲ ਜਿਹੜਾ ਵਾ ਸਾਰੀ ਦੁਨੀਆ ਵੇਖਦੀ ਆ, ਤੁਸੀਂ ਸਾਡੀ ਦੁਕਾਨ ਦੀ ਇੱਕ ਸਾਹਿਬ ਦੀ ਬਹੁਤ ਤਕੜੀ ਮਸ਼ਹੂਰੀ ਕਰ ਰਹੇ ਜੇ। ਅੱਛਾ, ਸਾਡੀ ਜਿਹੜੀ ਇਹ ਬਾਜਵਾ ਡੇਰੀ ਡੇਲੀ ਨੀਡ ਦਾ ਜਿਹੜਾ ਸਾਡੀ ਆ ਸ਼ੋਪ ਦਾ ਉਦਘਾਟਨ ਹੋਇਆ। ਹਾਂਜੀ, ਇੱਕ ਮਿੰਟ ਜੀ, ਡੇਲੀ ਬਾਜਵਾ ਡੇਲੀ ਨੀਡ ਉਹਦਾ ਮਤਲਬ ਸਾਨੂੰ ਦੱਸੋ ਜੀ। ਪਹਿਲਾਂ ਜਿਹੜੀਆਂ ਸਾਡੇ ਰੋਜ਼ਾਨਾ ਦੀ ਰੂਟੀਨ ਦੇ ਵਿੱਚ ਵਰਤੋਂ ਆਉਣ ਵਾਲੀਆਂ ਵਸਤਾਵਾਂ ਜਿਹੜਾ ਉਹਨੂੰ ਆਖਿਆ ਜਾਂਦਾ ਵਾ ਡੇਲੀ ਨੀਡ ਰੋਜ਼ਾਨਾ। ਇੱਥੇ ਇੱਕੋ ਦੁਕਾਨ 'ਤੇ ਤੁਸੀਂ ਸਾਰਾ ਕੁਛ ਜਿਹੜਾ ਵਾ ਰੋਜ਼ਾਨਾ ਦੀ ਵਰਤੋਂ ਵਿੱਚ, ਜਿਵੇਂ ਕਿ ਡੇਰੀ ਦਾ ਸਮਾਨ, ਬੈਕਰੀ ਦਾ ਸਮਾਨ, ਸਵੀਟਸ ਦਾ ਸਮਾਨ, ਬਲਕਿ ਨਾਲ ਤੁਸੀਂ ਦੇਖ ਰਹੇ ਹੋ ਫਾਸਟ ਫੂਡ ਵੀ ਇੱਥੋਂ ਛਕਣ ਛਕਾਉਣ ਨੂੰ, ਜੋ ਸਾਡੀ ਰੋਜ਼ਾਨਾ ਦੀ ਜਿਹੜੀ ਵਸਤੂਆਂ ਵਾ ਇੱਕੋ ਹੀ ਦੁਕਾਨ ਤੋਂ ਸਾਰਾ ਕੁਛ ਅਵੇਲੇਬਲ ਆ। ਗੱਲ ਤੁਸੀਂ ਕੀਤੀ ਆ ਜੀ ਮਠਿਆਈ ਦੀ ਵੀ ਜੀ। ਹਾਂਜੀ ਹਾਂਜੀ। ਤੁਸੀਂ ਕਿਹੜੀ ਕਿਹੜੀ ਤੁਹਾਡੀ ਡੇਅਰੀ ਆਪਣੀ ਆ ਜੀ? ਹਾਂਜੀ ਹਾਂਜੀ। ਆਪਣੀ ਡੇਅਰੀ ਤੋਂ ਕਿਹੜੀ ਕਿਹੜੀ ਆਈਟਮ ਆਪ ਤੁਸੀਂ ਜਿਹੜੀ ਤਿਆਰ ਕਰਦੇ ਹੋ? ਮਠਿਆਈ ਦੀਆਂ ਜੀ ਸਾਰੀਆਂ ਆਈਟਮਾਂ ਜਿਹੜੀਆਂ ਦੁੱਧ ਤੋਂ ਤਿਆਰ, ਜਿਹੜੀਆਂ ਆਪਣੇ ਖੁਦ ਦੇ ਆਪਣੇ ਕਾਰੀਗਰ ਨੇ ਸਾਡੇ। ਥੱਲੇ ਤੁਸੀਂ ਵੇਖ ਰਹੇ ਹੋ ਬੇਸਮੈਂਟ ਦੇ ਵਿੱਚ ਥੱਲੇ ਕਾਰੀਗਰ ਲੱਗੇ ਹੋਏ ਨੇ। ਆਪਣਾ ਖੁਦ ਦਾ ਹੀ ਸਾਰਾ ਸੌਦਾ ਜਿਹੜਾ ਵਾ ਬਾਜਵਾ ਡੇਅਰੀ ਸਾਡੀ ਆਪਣਾ ਲਾਇਸੈਂਸ ਵਜੋਂ ਭਾਰਤ ਸਰਕਾਰ ਵੱਲੋਂ ਪ੍ਰਮਾਣਿਤ ਆ, ਠੀਕ ਹੈ ਜੀ। ਅਤੇ ਸਾਡੀ ਬੈਕਰੀ ਦਾ ਵੀ ਲਾਇਸੈਂਸ ਜਿਹੜਾ ਭਾਰਤ ਸਰਕਾਰ ਵੱਲੋਂ ਪ੍ਰਮਾਣਿਤ ਆ। ਸਾਡੇ ਇੱਥੇ ਸਾਰੀਆਂ ਜਿੰਨੀਆਂ ਵੀ ਤੁਸੀਂ ਵਰਾਇਟੀਆਂ ਜਿਹੜੀਆਂ ਵੇਖ ਰਹੇ ਪ੍ਰੋਡਕਟ ਵੇਖਣ ਦੇ, ਜੇ ਸਾਰੇ ਕੰਪਨੀ ਦੇ ਬ੍ਰਾਂਡ ਨੇ। ਕੋਈ ਵੀ ਜਿਹੜਾ ਵਾ ਅਸੀਂ ਲੋਕਲ ਬ੍ਰਾਂਡ ਨਹੀਂ ਵਰਤਦੇ, ਸਾਰਾ ਹੀ ਜਿੱਦਾਂ ਕਿ ਪੈਪਸੀ ਹੋਈ ਜਾਂ ਜਿੰਨੀਆਂ ਵੀ ਕੰਪਨੀਆਂ ਵਾ ਸਾਰੀਆਂ ਟੋਪ ਦੀਆਂ ਕੰਪਨੀਆਂ ਦੀਆਂ ਹੀ ਅਸੀਂ ਸਾਰੀਆਂ ਚੀਜ਼ਾਂ ਰੱਖਦੇ ਹਾਂ। ਬੈਕਰੀ ਹੋਈ ਸਿਰਫ ਅਤੇ ਸਿਰਫ ਮਠਿਆਈਆਂ ਸਾਡੀਆਂ ਖੁਦ ਦੀਆਂ। ਕਿਸ ਵੇਲੇ ਗੱਲ ਕਰਦੇ ਹਾਂ ਜੀ, ਕੋਈ ਪਬਲਿਕ ਵੀ ਇੰਨੀ ਵੀ ਕਹਿ ਸਕਦੀ ਨਹੀਂ ਜੇ ਮਠਿਆਈ ਨਹੀਂ ਚੰਗੀ ਨਹੀਂ ਹੈਗੀ, ਉਸ ਬਾਰੇ ਵੀ ਆ ਵੀ ਤੁਸੀਂ ਜਿਹੜਾ ਦੁੱਧ ਜਿਹੜਾ ਵਰਤਦੇ ਹੋ ਬਿਲਕੁਲ ਸ਼ੁੱਧ ਆ ਜੀ? ਵੇਖਦੀ ਆ, ਦੁੱਧ ਇੱਕ ਐਸੀ ਚੀਜ਼ ਆ ਜਿਹੜੀ ਦੁੱਧ ਖਰਾਬ ਵੀ ਹੋਣਾ ਹੁੰਦਾ ਵਾ, ਦੁੱਧ ਵਿੱਚ ਸਮੈਲ ਵੀ ਆਉਣੀ ਹੁੰਦੀ ਜੇ ਅੱਛੀ ਤਰ੍ਹਾਂ ਨਾ ਸਾਂਭਿਆ ਜਾਵੇ, ਠੀਕ ਹੈ ਜੀ। ਸਰਬ ਕਲਾ ਸਮਰੱਥ ਇੱਕ ਪਰਮਾਤਮਾ ਹੀ ਆ, ਬਾਕੀ ਹਰ ਚੀਜ਼ ਅਧੂਰੀ ਹੁੰਦੀ ਆ, ਠੀਕ ਹੈ ਜੀ। ਹਾਂ, ਜਿਹੜੀ ਚੀਜ਼ 'ਚ ਕਮੀ ਪੇਸ਼ੀ ਆ ਗਾਹਕ ਦੱਸੇ ਉਹਦਾ ਸੁਧਾਰ ਜ਼ਰੂਰ ਕੀਤਾ ਜਾ ਸਕਦਾ, ਅਤੇ ਜੇ ਅਸੀਂ ਕਹੀਏ ਵੀ ਅਸੀਂ ਸਾਡੇ ਕੋਲ ਜੋ ਕੁਛ ਹੋਇਆ ਉਹ ਐਂਡ ਹੀ ਆ 100% ਪਰਮਾਤਮਾ ਵਾ, ਹੋਰ ਕੋਈ ਦੁਨੀਆ ਦੀ ਚੀਜ਼ ਨਹੀਂ। ਹੁਣ ਤੁਸੀਂ ਜਿਹੜੇ ਗੱਲ ਕਰਦੇ ਆ ਗਾਹਕ, ਰੱਬ ਰੂਪੀ ਗਾਹਕ, ਉਹਨਾਂ ਨੂੰ ਤੁਸੀਂ ਆਪਣੀ ਇਸ ਡੇਅਰੀ ਵੱਲੋਂ ਕੀ ਕਹਿਣਾ ਚਾਹੋਗੇ? ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇੱਕ ਵਾਰੀ ਜਿਹੜੀ ਆ ਸਾਨੂੰ ਮੌਕਾ ਦਿਓ ਆਪਣੀ ਸੇਵਾ ਦਾ, ਸਾਡੀ ਜਿਹੜੀ ਸ਼ੋਪ ਆ ਇੱਥੇ ਚਰਨ ਪਾਓ, ਆਣ ਕੇ ਸਾਡੀ ਕੁਆਲਿਟੀ ਨੂੰ ਅਜਮਾਓ, ਦੂਸਰੀ ਵਾਰੀ ਸਾਨੂੰ ਆਖਣ ਦੀ ਲੋੜ ਨਹੀਂ ਪਏਗੀ। ਅਤੇ ਇੱਥੇ ਇੱਕੋ ਥਾਂ ਤੁਸੀਂ ਸਾਰੇ ਪ੍ਰੋਡਕਟ ਲੈ ਸਕਦੇ, ਜੇ ਡੇਅਰੀ ਦਾ ਵੀ, ਫਾਸਟ ਫੂਡ ਵੀ, ਬੈਕਰੀ ਵੀ, ਜੋ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ ਇੱਕੋ ਹੀ ਦੁਕਾਨ ਤੋਂ। ਵਿਆਹ ਸ਼ਾਦੀਆਂ? ਹਾਂਜੀ ਹਾਂਜੀ। ਅਤੇ ਵਿਆਹ ਸ਼ਾਦੀਆਂ ਦੇ ਆਰਡਰ ਸਾਡੇ ਕੋਲੋਂ, ਅਸੀਂ ਸਾਡਾ ਅਮੂਲ ਵੇਰਕਾ ਜਿਹੜਾ ਵਾ ਇਹਨਾਂ ਦੀਆਂ ਗੱਡੀਆਂ ਵੀ ਸਾਨੂੰ ਮਾਲ ਲਾਉਣ ਆਉਂਦੀਆਂ ਵਾ, ਸਾਡੇ ਇੱਥੋਂ ਲਾਗੋਂ ਡਿਸਟ੍ਰਿਕਟਰ ਅਤੇ ਹੋਰ ਨੇ, ਪਰ ਅਸੀਂ ਉਹਨਾਂ ਕੋਲ ਮਾਲ ਚੁੱਕਦੇ ਹਾਂ। ਇੱਥੇ ਸਾਡੇ ਬਹੁਤ ਹੀ ਆਪਣੀ ਵਧੀਆ ਤਿਆਰ ਕੀਤੀ ਹੋਈ ਆਈਸਕ੍ਰੀਮ ਵੀ ਹੈਗੀ ਆ, ਕੁਲਫੀ ਵੀ ਹੈਗੀ ਆ, ਅਤੇ ਕਾਫੀ ਕੁਝ ਜਿਹੜੇ ਨੇ ਬੈਕਰੀ ਦਾ ਏ ਤੋਂ ਜੈਡ ਪ੍ਰੋਡਕਟ ਹੈਗੇ ਨੇ ਸਾਡੇ ਕੋਲ। ਬਾਜਵਾ ਸਾਹਿਬ ਨੇ ਦੱਸਿਆ ਵੀ ਸਾਡੇ ਕੋਲ ਉੱਥੇ ਹਰ ਤਰ੍ਹਾਂ ਦਾ ਜਿਹੜਾ ਫਾਸਟ ਫੂਡ ਦਾ ਵੀ ਇਸ ਵੇਲੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਕਾਰੀਗਰ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹ ਕਿਹੜੀ ਕਿਹੜੀ ਜਿਹੜੀ ਵੀ ਆਈਟਮ ਇੱਥੇ ਤਿਆਰ ਕਰਦੇ ਆ ਜੀ। ਗੱਲ ਕਰਦੇ ਹਾਂ ਜੀ, ਬਾਜਵਾ ਸਾਹਿਬ ਨੇ ਕਾਰੀਗਰ ਵੀ ਰੱਖੇ ਹੋਏ ਨੇ ਫਾਸਟ ਫੂਡ ਦੇ, ਅਤੇ ਸੁਣੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਤੁਸੀਂ ਕਿਹੜੀ ਕਿਹੜੀ ਮਫੀ ਫਾਸਟ ਫੂਡ ਦੀ ਜਿਹੜੀ ਆਈਟਮ ਤਿਆਰ ਕਰਦੇ ਹੋ? ਸਾਡੇ ਕੋਲ ਬਰਗਰ ਜੇ, ਨਿਊਡਲ, ਸਪਰਿੰਗ ਰੋਲ, ਚਾਂਪ, ਮਨਚੂਰੀਅਨ, ਚੀਜ਼ ਚਿੱਲੀ, ਪੀਜ਼ਾ, ਪਾਸਤਾ, ਸੈਂਡਵਿਚ, ਸਭ ਕੁਝ ਆਈਟਮ ਤਿਆਰ ਹੁੰਦੀ ਜੀ। ਅੱਛਾ, ਇੱਕ ਹੋਰ ਆ ਵੀ ਆਪਾਂ ਦੇਖਣ ਵਿੱਚ ਦੇਖਦੇ ਹਾਂ ਜੀ, ਜਿਹੜੇ ਤੁਸੀਂ ਬਰਗਰ ਤਿਆਰ ਕਰਦੇ ਹੋ ਰਿਫਾਈਨ ਦੇ ਵਿੱਚ ਵੀ ਤੁਸੀਂ ਤਿਆਰ ਕਰਦੇ ਹੋ, ਅਤੇ ਉਸ ਤੋਂ ਲਿਆਦਾ ਵੀ ਕੋਈ ਮਫੀ ਹੈਗਾ ਬਰਗਰ ਜਿਹੜੇ ਬੱਚੇ ਵੀ ਖਾ ਸਕਣ ਜਾਂ ਜਿਨ੍ਹਾਂ ਨੂੰ ਤਲੀਆਂ ਚੀਜ਼ਾਂ 'ਚੋਂ ਜਿਹਨਾਂ ਪਰਹੇਜ਼ ਹੈਗਾ ਉਹ ਤੁਸੀਂ ਦੱਸੋ ਪਹਿਲਾਂ।
ਬਰਗਰ ਸਰ ਦੋ ਤਰ੍ਹਾਂ ਦੇ ਹੁੰਦੇ ਆ, ਰਿਫਾਇੰਡ ਵਾਲੇ ਬਰਗਰ ਗਾਹਕ ਨਹੀਂ ਪਸੰਦ ਕਰਦੇ, ਇਸ ਕਰਕੇ ਆਪਾਂ ਮੈਕਰੋ ਵਾਲਾ ਬਰਗਰ ਵੀ ਰੱਖਿਆ ਕੋਲ, ਉਹ ਤੇਲ ਤੋਂ ਬਗੈਰ ਹੁੰਦਾ, ਟਿੱਕੀ ਕੱਲ੍ਹ ਫਰਾਈ ਹੁੰਦੀ ਬਸ ਉਹ 'ਚ, ਉਹ ਲੋਕ ਜ਼ਿਆਦਾ ਪਸੰਦ ਕਰਦੇ, ਉਹ ਲੋਕ ਜ਼ਿਆਦਾ ਪਸੰਦ ਕਰਦੇ। ਇਹ ਸੰਜੀ ਬਾਜਵਾ ਡੇਅਰੀ ਦੇ ਜਿਹੜੇ ਨੇ ਫਾਸਟ ਫੂਡ ਦੀ ਜਿਹੜੀ ਆ ਉਹ ਵੀ ਰੇਹੜੀ ਵੀ ਉਹਨਾਂ ਨੇ ਲਾਈ ਹੋਈ ਹੈਗੀ ਆ, ਵੀ ਜਿਹੜੀ ਬਾਜਵਾ ਡੇਅਰੀ ਖੁੱਲ੍ਹੀ ਹੈਗੀ ਆ ਤੁਸੀਂ ਵੀ ਉਸ ਬਾਜਵਾ ਡੇਅਰੀ ਦੇ ਉੱਤੇ ਆ ਕੇ ਹਰ ਪ੍ਰਕਾਰ ਦੀ ਜਿਹੜੀ ਚੀਜ਼ ਤੁਸੀਂ ਖਰੀਦ ਸਕਦੇ ਹੋ।